hello guys, की हाल चाल। होप यू ऑल आर गुड। वी आर बैक इन विद न्यू वीडियो। आई नो काफ़ी डिले हो गया वीडियो डालते, तो क्या करें, बिजी स्केड्यूल चल रहा है। तो पठानकोट वाले तो ये सुसाइड पॉइंट आए हुए हैं हम। वैसे ही नाम है सुसाइड पॉइंट, बाकी पता नहीं यहाँ पे लीगल है इलीगल है सुसाइड करना। तो गाइस अभी टाइम हो रहा है, कोई कितना टाइम हो रहा है, एक हो गया, 1 बज गया गाइस। ਤੇ ਆਪਾਂ ਚਲੋ ਨਾਈਟ ਆਊਟ ਕਰਨ ਲਈ ਨਿਕਲੇ ਸੀ। ਸਾਨੂੰ ਇਹੀ ਸਪੇਸ ਮਿਲੀ ਆ ਵਧੀਆ ਕਿ ਚਲੋ ਇੱਕ ਐਡਵੈਂਚਰ ਹੋ ਜਾਏਗਾ ਇਸ ਟਾਈਮ ਦਾ, ਤੇ ਵਲੌਗ ਬਣ ਜਾਏਗਾ ਵਧੀਆ। ਤੇ ਕੋਈ ਜਨਾਬ ਮੇਰੇ ਨਾਲ ਆਏ ਦੇ ਆ, ਮੇਰੇ ਛੋਟੇ ਭਾਈਸ 2 ਉਧਰ ਆ ਉਧਰ। ਤੇ ਆਓ ਗਾਈਸ ਥੋੜਾ ਐਡਵੈਂਚਰ ਕਰੀਏ, ਅੱਗੇ ਜਾ ਕੇ ਦੇਖਦੇ ਹਾਂ। ਆਪਾਂ ਜਸਟ ਵਿਜ਼ਿਟ ਕਰਨਾ, ਆਪਾਂ ਤਾਂ ਦੇਖਣ ਆਏ ਆ ਕਿ ਰਾਤ ਦੇ ਟਾਈਮ 'ਚ ਡੇ ਟਾਈਮ 'ਤੇ ਆਉਂਦੇ ਆ, ਪਰ ਹੁਣ ਇਹ ਹੈ ਕਿ ਇਹ ਵਾਲੇ ਟਾਈਮ ਆਇਆ ਕਿ ਇਹ ਟਾਈਮ ਸਾਨੂੰ ਕੀ ਐਕਸਪੀਰੀਅੰਸ ਹੁੰਦਾ ਹੈ ਜਗ੍ਹਾ 'ਤੇ, ਹੈ ਨਾ। ਕੋਈ ਕਹਿੰਦੇ ਆ ਕਿ ਜਿੱਦਾਂ ਮਤਲਬ ਪੁਰਾਣੀ ਜੇਲਾਂ ਕਾਫੀ ਮਤਲਬ ਡੈਥਸ ਵਗੈਰਾ ਹੋਈ ਦੀਆਂ ਇੱਥੇ, ਹੈ ਨਾ। ਤੇ ਹੁਣ ਆਪਾਂ ਅੱਜ ਹਾਂ ਅੱਜ ਦੇਖਾਂਗੇ ਆਪਾਂ ਰੂਮਰਸ ਹੈ ਜਾਂ ਕੀ ਹੈ। ਬਾਕੀ ਪੁਰਾਣਾ ਜੀ ਸਾਡੇ ਨਾਲ ਹੈ। देखते हैं बाकी की बनता, ਤੁਹਾਨੂੰ एडवेंचर कराने ਆਪਾਂ। हाँ और रहने दे उनको, पीछे हम चलते ना, वो है नहीं, उनमें गट्स नहीं है भाई। वो तो कार में बैठ के मना कर रहे थे नहीं जाना। हेलो गाइस, यार कैमरे च इदा आंडे जिदा दिन चढ़ाई करता या डले टले करता, है ना। देखी व्यू देखो पुराने खंडर कहते हैं की है। हाँ पुरानी जेल ही है हिसाब दियाँ। बाकी गाइस जे मैनू करैक्ट करने तुसीं कमेंट च जरूर दस्सिओ जेह्ड़े पठानकोट रहिंदे कि इन्हां नूं की कह सकदे हैं, कि आपां खंडर कह सकदे हैं या पुरानी जेला कह सकदे हैं, है कुछ। आओ अगे चलिए किते। नथिंग येट। हवा चेक हो रही है यहाँ पे। गाइस ये देखो गाइस, अंदर सोचो ये अंदर जाइए, सही चलिए अंदर चलिए। चलो आओ गाइस, बस मुंडिया की वेट करन दे, बाकी बंदे दी आ जाओ जी, आयो मुंडियो। की एक्सपीरियंस होना चाहिए अंदर, हुण अंदर जाके लगेगा पता क्या। चुप कर, चलो पहले आप जाना। चलो चलो चलिए, चलो चलो परछाई है ब्रो। चला सजन, कला रह के होटल लगना तेनू, कला रह के होटल लगना। चार्ली हो गया देखो पुराने वॉशरूम। चलो चलो मामा कल उधर डर लगना तेन। सूरज के भार ना टुट जान, है सूरजन तेरे भार ना टुट जान। चलो चलो आजा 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 आजा, तू सेंटर च आजा। तो गाइस सो खाओ वे। ਆਪਾਂ फर्स्ट फ्लोर ਤੇ ਆਏ ਆ। ये देखो ये देखो ये अंदर ए मेरे सामने पुरानी किचन लगन दी मैनू, है ना। किचन ही लग रही है नहीं। देखो ये देखो खंडर सारा। वाहिगुरु गुरु दो बड़ी तीन तीन बड़ी माजा पे माजा माजा लोरी जी दा चलाओ गया हो देखो सही हो गाइस। नहीं है तो अपने यहाँ चला जाइए। धोनी का बैट भी पेदा कपड़े धोने। चलो गया अगे इधर की है वही है साड़ गई है लकड़, साड़ गई कम। चलिए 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 आओ इधर आओ, अगे आओ। ए वाला पासा देख रहे, दूसरे पासे, ओ सामने वाले पासे चलिए। हैं इधर मेरी गल सुन, साहिल साहिल मेरी गल सुन।
ਓਏ ਕੀ ਨਹੀਂ ਹੋਇਆ ਕੀ ਪਤਾ ਉੱਥੇ ਕੀ ਹੋਇਆ ਮੈਂ ਤਾਂ ਥੱਲੇ ਲੈ ਕੇ ਦੌੜਿਆ ਸਾਰੇ ਇਕੱਠੇ ਦੌੜੇ ਦੋ ਤੈਨੂੰ ਆਵਾਜ਼ ਨਹੀਂ ਆਈ ਕੋਈ ਆ ਜਾਈ ਬੱਟੇ ਦੇ ਉੱਤੇ ਕੌਣ ਆ ਗਿਆ ਭੈਣ ਨੂੰ ਦੇਖ ਕੇ ਚਲਿਏ ਇਧਰੋਂ ਨਿਕਲੀ ਯਾਰ ਇਧਰੋਂ ਨਿਕਲੀਏ ਕੰਮ ਖਤਰਾ ਇਧਰੋਂ ਨਿਕਲੀ ਓਏ ਦੀਪੂ ਆਇਆ ਮਾਮਾ ਪਿੱਛੇ ਨਾ ਰਹਿ ਜੀ ਸਹੀ ਲੋਲੇ ਪਾਸੇ ਯਾਰ ਹੋਇਆ ਕੀ ਸੀ bro ਪਤਾ ਨਹੀਂ ਯਾਰ ਕੀ ਹੋਇਆ ਮੈਨੂੰ ਆਵੇ ਤੂੰ ਹੀ ਕਿਹਾ ਚੱਲਣ ਨੂੰ ਮੈਂ ਚੱਲ ਪਿਆ ਕੀ ਹੋਇਆ ਕੀ ਸੀ ਇਹ ਸਾਲਾ ਪਤਾ ਨਹੀਂ ਮੈਂ ਲੈਫਟ ਸਾਈਡ ਦਿਖਣ ਗਿਆ ਤੇ ਭੈਣ ਰਾਈਟ ਤੋਂ ਬਣੀ ਕੀ ਆਵਾਜ਼ ਜੀ ਆਈ ਜ਼ੋਰ ਦੀ ਹਾਂ ਕੁਛ ਤਾਂ ਹੈ ਇੱਧਰ ਹੋਰ ਪਾਸੇ ਤੇਰਾ ਦਰਵਾਜ਼ਾ ਸੀਗਾ ਉਧਰ ਹਾਂ ਸਿੱਧੇ ਹੀ ਜਾਣ ਲੱਗੀ ਸੀ ਪਹਿਲੇ ਹਾਂ ਤੇ ਫਿਰ ਮੁੜ ਗਈ ਸੀ ਤੇ ਦੋ ਬੰਦੇ ਗੱਡੀ 'ਚ ਬੈ ਗਏ ਆ ਉਹੀ ਹੈ ਨਾ ਉਹ ਵਾਲੀ ਜਿਹੜੀ ਉਹਦੇ ਕੋਲ ਉਹ ਗਾਇਸ ਉਧਰ ਗਏ ਸੀ ਆਪਾਂ ਉਹ ਵਾਲੇ ਪਾਸੇ ਉਹ ਵਾਲੇ ਵਿੰਡੋ 'ਚ ਨਾ ਇਹ ਮੈਂ ਕਿੱਦਾਂ ਦਿਖਾਵਾਂ ਤੁਹਾਨੂੰ ਹੁਣ ਉਹ ਚਲੋ ਹੋ ਗਈ ਆ ਮੈਂ ਤੁਹਾਨੂੰ ਪੋਜ਼ ਲਾ ਦਾਂਗਾ ਉਸ ਚੀਜ਼ ਦਾ ਪੋਜ਼ ਲੈ ਲਾਂਗਾ ਉਹ ਮੰਮਾ ਪੁੱਛਣਾ ਵੀ ਨਹੀਂ ਹੈ ਤੂੰ ਨਾ ਪੋਜੀ ਨਾਲ ਵੱਟੇ ਦੇ ਤੇ ਗਾਇਸ ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ ਠੀਕ ਹੈ ਤੇ ਬਾਕੀ ਲਿਟਰਲੀ ਚਲੋ ਗੂਜ਼ਬੰਪਸ ਆਈ ਜਾਂਦੇ ਆ ਤੁਸੀਂ ਤੇ ਚਲੋ ਵੀਡੀਓ ਦੇਖਦੇ ਹੈਗੇ ਬਟ ਆਪਾਂ ਇੱਧਰ ਦੀ ਚੀਜ਼ਾਂ ਇੱਧਰ ਦੀ ਜਗ੍ਹਾ 'ਤੇ ਜਾ ਕੇ ਪ੍ਰੈਕਟੀਕਲੀ ਇਹ ਚੀਜ਼ ਦੇਖੀ ਦੀ ਹੈ ਮੈਨੂਅਲੀ ਚੀਜ਼ ਦੇਖੀ ਦੀ ਸਾਡੀ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਸਾਨੂੰ ਕੀ ਫੀਲ ਆਉਂਦੀ ਹੋਣੀ ਹੈ ਗੂਜ਼ਬੰਪਸ ਆਉਂਦੇ ਆ ਲਿਟਰਲੀ ਬਹੁਤ ਜ਼ਿਆਦਾ ਅਚਾਨਕ ਜੋ ਤੁਸੀਂ ਇੰਨੀ ਦਲੇਰੀ ਨਾਲ ਜਾਓਗੇ ਹਨਾ ਜੇ ਆਪਾਂ ਇੱਕ ਹਿਸਾਬ ਦਾ ਆਪਾਂ ਇੱਕ ਹਿਸਾਬ ਨਾਲ ਚੈਲੰਜ ਕਰਦੇ ਆ ਚੀਜ਼ਾਂ ਨੂੰ ਤੇ ਮੈਂ ਬੋਲਿਆ ਤੇ ਇਹ ਚੀਜ਼ਾਂ ਨੂੰ ਚੈਲੰਜ ਨਹੀਂ ਕਰੀਦਾ ਹੁੰਦਾ ਵੈਸੇ ਆਪਾਂ ਕੁਝ ਮਾੜਾ ਵੀ ਨਹੀਂ ਬੋਲਿਆ ਪਰ ਉਧਰ ਜੇ ਤੁਸੀਂ ਪਹਿਲੇ ਮਕਾਨ ਦੀ ਦੇਖੋਗੇ ਵੀਡੀਓ ਉਧਰ ਦਰਵਾਜ਼ੇ ਦੀ ਪਤਾ ਨਹੀਂ ਕੋਈ ਆਵਾਜ਼ ਆਈ ਸੀਗੀ ਮੈਨੂੰ ਤਾਂ ਪਤਾ ਨਹੀਂ ਮੈਂ ਨੋਟਿਸ ਵੀ ਨਹੀਂ ਕੀਤਾ ਜਿੱਦਾਂ ਆਈ ਆਵਾਜ਼ ਆਪਾਂ ਨਾਲੇ ਥੱਲੇ ਲੋੜ ਗਏ ਸੀਗੇ ਤੇ ਹੁਣ ਬਾਕੀ ਚਲੋ ਬਣੇ ਰਹੀਓ ਵਲੌਗ 'ਚ ਠੀਕ ਹੈ ਹੁਣ ਇੱਦਾਂ ਦੇ ਤੁਹਾਨੂੰ ਘੈਂਟ ਜਿਹੇ ਵਲੌਗ ਦਿਖਾਣੇ ਆ ਤੁਹਾਨੂੰ ਐਕਸਪਲੋਰ ਕਰਾਉਣਾ ਪੂਰਾ ਪਠਾਨਕੋਟ ਆਪਾਂ ਜੁਗਿਆਲ ਹੋ ਗਿਆ ਸੁਜਾਨਪੁਰ ਹੋ ਗਿਆ ਸਾਰੇ ਪਾਸੇ ਤੁਹਾਨੂੰ ਐਕਸਪਲੋਰ ਕਰਾਵਾਂਗੇ ਠੀਕ ਹੈ ਹੁਣ ਕੱਲ ਕੀ ਚਲੋ ਨੈਕਸਟ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੇਗੀ ਇਹੀ ਟਾਈਮ 'ਚ ਆਪਾਂ ਜਾਵਾਂਗੇ ਥੱਲੇ ਧਾਰ ਕਲਾਵਾਂ ਜਾਵਾਂਗੇ ਆਪਾਂ ਠੀਕ ਹੈ ਤੇ ਬਣੇ ਰਹੀਓ ਵੀਡੀਓ 'ਚ ਠੀਕ ਹੈ ਨਾਲੇ ਜਿਹੜੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਗਾਈਜ਼ ਮਿਲਦੇ ਆ ਹੁਣ ਆਪਾਂ ਨੈਕਸਟ ਵਲੌਗ 'ਚ ਚੰਗਾ